ਜੀ ਤੁਹਾਡਾ ਸਾਡੇ ਚੈਨਲ ਤੇ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਇਸ ਲਾਲ ਰੰਗ ਦੇ ਬਟਨ ਤੇ ਕਲਿੱਕ ਕਰਕੇ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ ਅਤੇ ਨਾਲ ਦਿੱਤੇ ਗਏ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਲੇਟੈਸਟ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ। ਹਾਂਜੀ, ਅੱਜ ਆਪਾਂ ਇਸ ਟਰੈਕਟਰ ਮਾਡਲ ਨੂੰ ਵਾਇਰਲੈਸ ਬਣਾਵਾਂਗੇ ਜੀ। ਤੁਸੀਂ ਸਭ ਤੋਂ ਪਹਿਲਾਂ ਇਸ ਦਾ ਟਰੈਕਟਰ ਮਾਡਲ ਲੈਣਾ ਜਿਹੜਾ ਆਪਾਂ ਨੂੰ 3-350 ਦਾ ਮਿਲ ਜੂਗਾ। ਇਹਦੇ ਲਈ ਆਪਾਂ ਜਿਹੜਾ ਯੂਜ਼ ਕਰਾਂਗੇ ਰਿਮੋਟ, ਉਹ ਆਪਾਂ ਇੱਕ ਕਾਰ ਤੋਂ ਲਿਆ ਗਾ। 600-700 ਰੁਪਏ ਦੀ ਕਾਰ ਮਿਲ ਜੂਗੀ। ਉਹ 'ਚੋਂ ਤੁਸੀਂ ਧਿਆਨ ਨਾਲ ਟਰਾਂਸਮੀਟਰ ਤੇ ਰਿਸੀਵਰ ਕੱਢ ਕੇ ਤੇ ਆਪਦਾ ਰਿਮੋਟ ਲੈ ਕੇ ਉਹ ਆਪਾਂ ਇਹ ਯੂਜ਼ ਕਰਾਂਗੇ। ਸਭ ਤੋਂ ਪਹਿਲਾਂ ਇਹਦੇ ਲਈ ਆਪਾਂ ਨੂੰ ਜਿਹੜਾ ਪਿਛਲਾ ਆਪਾਂ ਡਰਾਈਵ ਦੇਣ ਲਈ ਇਹਦੇ ਵਾਸਤੇ ਇੱਕ ਬੋ ਮੋਟਰ ਯੂਜ਼ ਕਰਾਂਗੇ ਜਿਹੜੀ ਵਾਈਟ ਕਲਰ 'ਚ ਆਉਂਦੀ ਹੈ। ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦਾਂਗੇ ਆਪਾਂ। ਤੇ ਆਪਾਂ ਇਹਦਾ ਗੇਅਰ ਬਾਕਸ ਬਣਾਵਾਂਗੇ। ਤੁਸੀਂ ਆਪਾਂ ਪਲੇਟ ਖੋਲ੍ਹ ਕੇ ਸਭ ਤੋਂ ਪਹਿਲਾਂ ਇਹਦਾ ਗੇਅਰ ਬਣਾ ਕੇ ਦਿਖਾਵਾਂਗੇ ਤੁਹਾਨੂੰ। ਤੇ ਇਹਦੇ ਟਾਇਰ ਰਿਮੂਵ ਕਰ ਲਓ ਤੁਸੀਂ, ਜਿਹੜੇ ਪਾਰਟਸ ਟੁੱਟਣ ਦਾ ਡਰ ਹੈ ਤੁਸੀਂ ਉਹ ਰਿਮੂਵ ਕਰ ਲਿਓ। स्कूल साढ़े 10 ना इंडिया एडी ठीक है ना